ਕੁੜੀਆਂ ਦੀ ਆਈ ਸਰਕਾਰ ਛੜਿਆਂ ਨੂੰ ਕਫਾ ਕਰੋ ਮੈਨੂੰ ਖੁਸ਼ੂ ਆ ਗਈ ਸੀ ਤੂੰ ਪੱਕਾ ਕੁਛ ਖਾ ਰਿਹਾ ਬਾਪੂ ਜੀ ਹੁਣ ਜਦੋਂ ਦੀ ਇਹ ਸਮਰੀਤ ਮੈਡਮ ਆਪਣੇ ਘਰ 'ਚ ਆਈ ਹੈ ਨਾ ਖਾਣੇ ਦਾ ਸਵਾਦ ਹੀ ਨਹੀਂ ਰਿਹਾ ਹੁਣ ਬੰਦੇ ਤਾਂ ਕੁਛ ਤਾਂ ਖਾਣ ਨੂੰ ਜੀ ਕਰਦਾ ਹੈ ਨਾ ਉਹ ਸਮਰੀਤ ਕਿੱਥੇ ਹੈ ਉਹ ਤਾਂ ਬਾਪੂ ਜੀ ਬਾਹਰ ਗਈ ਆਪਣੇ ਕੰਮ 'ਤੇ ਕਿਹਨੇ ਕਿਹਾ ਤੂੰ ਸਮੋਸੇ ਹੋਰ ਹੈਗੇ ਉਹ ਪੰਜ ਛੇ ਹੈਗੇ ਬਾਪੂ ਜੀ ਹੁਣ ਹਲਵਾਈ ਕੋਲੋਂ ਇੱਕ ਦੋ ਸਮੋਸੇ ਲੈਂਦਾ ਚੰਗਾ ਥੋੜ੍ਹੀ ਲੱਗਦਾ ਮੈਂ ਨਾਲ ਚਟਨੀ ਹੈਗੀ ਆ ਅੱਛਾ ਹੁਣ ਸਮਰੀਤ ਦੀਦੀ ਇੱਥੇ ਨਹੀਂ ਹੈਗੇ ਤੇ ਮੌਕੇ ਦਾ ਫਾਇਦਾ ਚੱਕਿਆ ਜਾ ਰਿਹਾ ਚਟਨੀ ਹੈਗੀ ਜੇ ਪ੍ਰੋਫੈਸਰ ਹੈਗਾ ਬਾਹਰ ਹੁਣ ਵੀ ਬੁਲਾ ਲੈ ਭਾਜੀ ਪ੍ਰੋਫੈਸਰ ਸਾਹਿਬ ਨਹੀਂ ਆਏ ਉਹ ਪ੍ਰਿੰਸੀਪਲ ਨਾਲ ਕੰਮ ਸੀਗਾ ਕਾਲਜ 'ਚ ਕਹਿੰਦੇ ਤੂੰ ਜਾ ਮੈਂ ਆ ਜਾਵਾਂਗਾ ਅਤੇ ਬਸ ਫਿਰ ਮੈਂ ਆ ਗਿਆ ਏਕਮ ਸਮੋਸਾ ਖਾਏਗਾ ਭਾਜੀ ਡਰੀ ਕਿਉਂ ਜਾਂਦੇ ਹੋ ਸਮਰੀਤੀ ਦੀ ਧਿਆਨ ਨਹੀਂ ਆ ਆਰਾਮ ਨਾਲ ਖੋਲੋ ਖਾਓ ਖਾਓ ਛੇਤੀ ਕਰੋ ਠੀਕ ਕਹਿ ਰਿਹਾ ਹਾਲੇ ਸਮਰੀਤ ਆਂਚ ਦੇਰ ਹੈ ਅੱਛਾ ਕੋਈ ਕੰਮ ਇੱਕ ਕੰਮ ਕਰ ਤੂੰ ਜਾ ਕੇ ਨਾ ਪਲੇਟਾਂ ਲਿਆ ਫਿਰ ਆਪਾਂ ਸਵਾਰ ਕੇ ਨਾ ਪਲੇਟਾਂ 'ਤੇ ਸਮੋਸੇ ਰੱਖ ਕੇ ਉੱਪਰ ਚਟਣੀ ਪਾ ਕੇ ਫਿਰ ਖਾਵਾਂਗੇ ਸਮੋਸੇ ਚੱਲਿਆ ਬੜੇ ਹੁਣ ਆਊਗਾ ਸਵਾਰ ਬਾਪੂ ਜੀ ਠੀਕ ਹੈ ਫਿੱਕਾ ਖਾ ਖਾ ਕੇ ਨਾ ਮੂੰਹ ਦਾ ਸਵਾਦ ਹੀ ਮਰ ਜਾਂਦਾ ਓਹੇ ਬਾਪੂ ਜੀ ਉਹ ਕਿਹੜੀ ਗੱਲ ਕਰਤੀ ਹੁਣੇ ਬਣਾ ਦਿੰਦੇ ਤੁਹਾਡੇ ਮੂੰਹ ਦਾ ਸਵਾਦ ਵੀ ਉਹ ਪੱਪੂ ਹਲਵਾਈ ਤਾਂ ਨਾ ਸਮੋਸਿਆਂ ਦੇ ਵੱਟ ਹੀ ਕੱਢ ਦਿੰਦਾ ਐਡੇ ਸਵਾਦ ਸਮੋਸੇ ਬਣਾਉਂਦਾ ਨਾ ਸਵਾਦ ਹੀ ਆ ਜਾਣਾ ਉਹ ਕਿੱਥੇ ਰਹਿ ਗਿਆ ਏਕਮ ਆਦਾ ਆਦਾ ਛੇਤੀ ਲਿਆ ਲਿਆ ਛੇਤੀ ਕੀ ਗੱਲ ਇੰਨੀ ਸ਼ਾਂਤੀ ਸਭ ਠੀਕ ਤਾਂ ਮੈਡਮ ਜੀ ਉਹ ਏਕਮ ਹੁਣੇ ਕਾਲਜ ਤੋਂ ਆਇਆ ਨਾ ਤਾਂ ਮੈਂ ਪੁੱਛਦਾ ਸੀ ਬਈ ਪ੍ਰੋਫੈਸਰ ਨਹੀਂ ਆਏ ਹਾਲੇ ਕਿੱਥੇ ਰਹਿ ਗਿਆ ਉਹ ਬਸ ਉਹ ਦੱਸ ਬਈ ਹਾਂ ਮੈਂ ਵੀ ਦੱਸਦਾ ਰਹੇ ਦੱਸਣਾ ਸੀ ਕਿ ਪ੍ਰੋਫੈਸਰ ਸਾਹਿਬ ਪ੍ਰਿੰਸੀਪਲ ਨਾਲ ਬਿਜ਼ੀ ਸੀਗੇ ਕੰਮ ਸੀਗਾ ਉਹਨਾਂ ਨੂੰ ਅਤੇ ਮੈਂ ਆ ਗਿਆ ਘਰੇ ਆ ਲਿਫਾਫਾ ਕੁਛ ਖਾਣ ਲੱਗੇ ਸੀ ਕੁਛ ਨਹੀਂ ਸਫਾਈ ਕਰਦੇ ਸੀ ਅਸੀਂ ਆਪ ਕੂੜਾ ਦੀਦੀ ਕੂੜਾ ਬਾਪੂ ਜੀ ਪਿੱਛੋਂ ਚੱਕ ਕੇ ਪਾਇਓ ਭਾਜੀ ਉਹ ਫੜੇ ਚੱਲੋ ਆ ਸਿਕੰਦਰ ਨੂੰ ਦੇਖ ਲਓ ਕਿੱਥੇ ਸਿੱਟ ਦਿੰਦਾ ਬੋਤਲਾਂ ਹੈ ਕਿਤੇ ਕੂੜਾ ਸਫਾਈ ਕਰਦੇ ਸੀ ਜੀ ਏਕਮ ਹਾਂਜੀ ਬਾਹਰ ਸਿੱਟ ਕੇ ਕੂੜਾ ਹਾਂ ਭਾਜੀ ਹੋਰ ਤੇ ਨੀ ਹੈਗਾ ਨਹੀਂ ਨਹੀਂ ਬਸ ਹੋ ਗਈ ਰੁਕੋ ਏਕਮ ਮੇਰਾ ਵੀ ਨਾ ਥੋੜਾ ਜਿਹਾ ਕੂੜਾ ਪਿਆ ਬੈਗ ਚ ਕਿੰਨੇ ਦਿਨਾਂ ਤੋਂ ਉਹ ਵੀ ਸੁਣ ਦੋ ਖੋਲੋ ਲਫਾਫਾ ਹੋ ਮੈਡਮ ਮੈਂ ਇੱਦਾਂ ਹੀ ਫੜ ਨਹੀਂ ਨਹੀਂ ਲਫਾਫਾ ਖੋਲੋ ਹਾਂ ਮੈਮ ਆ ਜੂਸ ਵੀ ਨਾ ਬੜੇ ਦਿਨਾਂ ਦਾ ਖਰਾਬ ਪਿਆ ਮੈਮ ਮੈਂ ਉੱਦਾਂ ਥੋੜ੍ਹੇ ਦਿਨ ਇਹਨੂੰ ਨਹੀਂ ਨਹੀਂ ਸੁੱਟ ਦਿੰਦੀ ਹਾਂ ਮੈਂ ਰੁਕੋ ਖੋਲੋ ਕੁੜੇ ਕੂੜਾ ਪਾਣੀ ਕੂੜਾ ਕੂੜਾ ਪਾਣੀ ਪਾਣੀ ਕੂੜਾ ਕੂੜਾ ਪਾਣੀ
थैंक यू। बापू जी वह कड़ी गल करती हमने बना दें तो मूँह का स्वाद भी वह पप्पू हलवाई ना समोसे ने बट कड़ दिता है स्वाद ही आ जाता समोसे खा के तो है।